ਪੁੱਛ ਲਈ ਨਾ ਬਾਹਰ ਵੀ ਤੂੰ ਕੇਸ ਕਿਉਂ ਕਟਾਤੇ, ਬਾਜੀ ਮਾਲਕ ਨਹੀਂ ਮੰਨਦਾ, ਨੌਕਰੀ ਕਰਨੀ ਪੈਂਦੀ। ਇੱਕ ਬੰਦਾ ਇਟਲੀ ਤੋਂ ਆਇਆ, ਉਹ ਮੱਥਾ ਟੇਕਣ ਗਿਆ ਸ੍ਰੀ ਹਜ਼ੂਰ ਸਾਹਿਬ, ਬਾਬਾ ਕੁਲਵੰਤ ਸਿੰਘ ਜੀ ਜਹੇਦਾਰ ਸਾਹਿਬ, ਕਹਿੰਦੇ ਉਹ ਭਾਈ ਨੌਂ ਤੇਰਾ ਸਿੰਘ ਹੈ, ਸ਼ੇਰ ਸਿੰਘ ਨੌਂ ਰੱਖਿਆ ਤੂੰ, ਕੇਸ ਕਟਾਈ ਫਿਰਦਾ। ਬਾਬਾ ਜੀ ਉਹ ਮੇਰਾ ਜਿਹੜਾ ਮਾਲਕ ਆ ਨਾ ਜੀ, ਉਹ ਮੰਨਦਾ ਨਹੀਂ ਗਾ, ਉਹ ਕਹਿੰਦਾ ਕੇਸ ਕਟਾਉਣਾ। ਬਾਬਾ ਜੀ ਨੇ ਇੱਕੋ ਗੱਲ ਕੀਤੀ ਤਖ਼ਤ ਸਾਹਿਬ 'ਤੇ, ਮਾਲਕ ਇਹ ਕਿਉਂ, ਜਵਾਬ ਦੇ, ਜਵਾਬ ਦੇ ਮੈਨੂੰ, ਮਾਲਕ ਇਹ ਕਿਉਂ? ਕਹਿੰਦੇ ਜੀ ਮਾਲਕ ਤਾਂ ਇਹੀ ਹੈ। ਕਹਿੰਦੇ ਉਹ ਕਿਉਂ ਮਾਲਕ ਆ ਤੇਰਾ, ਦਾੜੀ ਕੇਸ ਰੱਖ ਹੋਣੀ? ਉਹ ਕਹਿੰਦਾ ਮੈਂ ਰੱਖ ਤਾਂ ਲਏ ਥੋੜ੍ਹਾ ਬਹੁਤ, ਹੁਣ ਦਸਤਾਰ ਵੀ ਬੰਨੀ ਸਭ ਕਰਕੇ ਜਦੋਂ ਵਾਪਸ ਇਟਲੀ ਗਿਆ, ਕਹਿੰਦਾ ਮੇਰੇ ਮਨ 'ਚ ਇੰਨਾ ਸ਼ੰਕਾ ਵੀ ਹੁਣ ਜਾਂਦੇ ਜਵਾਬ ਹੋ ਜਾਣਾ, ਨੌਕਰੀ ਤੋਂ ਕੱਢ ਦੇਣਗੇ। ਕਹਿੰਦੇ ਜਦੋਂ ਫੈਕਟਰੀ ਗਿਆ, ਵੱਡਾ ਸਾਰਾ ਤਾਲਾ ਲੱਗਿਆ, ਮੈਂ ਪੁੱਛਿਆ ਕੀ ਹੋ, ਕਹਿੰਦੇ ਫੈਕਟਰੀ ਬੰਦ ਹੋ ਗਈ। ਦੱਸੋ ਮਾਲਕ ਉਹ ਕਿ ਉਹ ਫਿਰ? ਕਹਿੰਦੇ ਮੈਂ ਹੋਰ ਫੈਕਟਰੀ ਗਿਆ, ਕਹਿੰਦਾ ਉਹ ਬੰਦੇ ਕਹਿੰਦੇ ਹਾਂ ਤੈਨੂੰ ਰੱਖ ਲਾਂਗੇ, ਉਹਨਾਂ ਰੱਖ ਲਿਆ, ਤਨਖਾਹ ਵੀ ਦੁੱਗਣੀ। ਤਾਂ ਤੁਸੀਂ ਮਾਲਕ ਮੰਨਦੇ ਕਿਹਨੂੰ ਆ? ਮਾਲਕ ਤਾਂ ਇਹ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹ ਬਸ ਇਹ ਆ, ਤੁਸੀਂ ਸਰੀਰ ਨੂੰ ਦੇਖਦੇ ਹੋ, ਸਰੀਰ ਕਰਕੇ ਨਹੀਂ ਦੇਖੀਦਾ, ਆਤਮਕ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਿਰਾਜਮਾਨ ਹੈ। ਤੁਸੀਂ ਜੋਤ ਰੂਪ ਜਾਣ ਕੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਕਰੋ। ਇਹ ਪੰਜਵੇਂ ਪਾਤਸ਼ਾਹ ਵੇਲੇ ਦੀ ਸਾਖੀ ਹੈ, ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਮਹਾਰਾਜ ਨੇ ਵਸਾਇਆ ਨਗਰ, ਤਾਂ ਉਸ ਵਕਤ ਕੀ ਹੋਇਆ, ਦੁਕਾਨ